ਮਾਂ ਤੇ ਬਾਲ ਦੀ ਸਿਹਤ ਦੇ ਹਵਾਲੇ ਨਾਲ ਹਫ਼ਤਾ ਮਨਾਇਆ ਗਿਆ। ਹਸਪਤਾਲਾਂ ਤੇ ਘਰਾਂ 'ਚ ਅਗਾਈ ਮੁਹਿੰਮ ਦੇ ਦੌਰਾਨ ਖਵਾਤੀਨ ਨੂੰ ਮੁਫ਼ਤ ਮਸ਼ਵਰੇ ਦਿੱਤੇ ਗਏ। ਮਾਂ ਸਿਹਤਮੰਦ ਤਾਂ ਅਗਲੀ ਨਸਲ ਸਿਹਤਮੰਦ, ਇਹੋ ਸ਼ਊਰ ਉਜਾਗਰ ਕਰਨ ਤੇ ਮੁਲਤਾਨ 'ਚ ਖਸੂਸੀ ਹਫ਼ਤਾ ਮਨਾਇਆ ਜਾਂਦਾ ਪਏ। ਬ੍ਰੈਸਟ ਫੀਡਿੰਗ ਦੇ ਫਵਾਇਦ ਤੋਂ ਮੁਤਾਲਿਕ ਅਗਾਈ ਮੁਹਿੰਮ ਦੇ ਦੌਰਾਨ ਮੁਖਤਲਿਫ ਹਸਪਤਾਲਾਂ ਦੇ ਇਲਾਵਾ ਘਰ ਘਰ ਵੰਨ ਤੇ ਸ਼ਊਰ ਉਜਾਗਰ ਕੀਤਾ ਜਾਂਦਾ ਪਏ। ਮੁਹਿੰਮ ਦੇ ਦੌਰਾਨ ਹਾਮਲਾ ਖਵਾਤੀਨ ਕਿਤੇ ਪ੍ਰੋਟੀਨ ਅਤੇ ਵਿਟਾਮਿਨ ਕਿਤੇ ਦਵਾਈ ਅਤੇ ਖਵਾਤੀਨ ਦੇ ਪੇਚੀਦਾ ਮਸਾਇਲ ਕਿਤੇ ਮੁਫ਼ਤ ਮਸ਼ਵਰਾ ਅਤੇ ਮਾਲੂਮਾਤ ਫਰਾਹਮ ਕੀਤੀਆਂ ਗਈਆਂ। ਹਮਾਰੀ ਡੇਡੀ ਹੈਲਥ ਵਰਕਰਸ ਹੈ ਜੋ ਕਿ 1900 ਕੇ ਕਰੀਬ ਹੈ, ਉਹ ਘਰ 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 ਜਾ ਕਰ ਜੋ ਹੈ ਵਹਾਂ ਹਮਲਾ ਔਰਤੇ ਹੈ ਉਨਕੋ ਇੱਕ ਤੋਂ ਬ੍ਰੈਸਟ ਫੀਡਿੰਗ ਸੇ ਮੁਤਾਲਿਕ ਵੀ ਆਗਾਹੀ ਦੇ ਰਹੀ ਹੈ ਐਂਟੀਨੇਟਲ ਪੀਰੀਅਡ ਮੇ ਹੀ ਕਿ ਜੈਸੇ ਹੀ ਉਨਕੀ ਡਿਲੀਵਰੀ ਹੋ ਉਸਕੇ ਬਾਅਦ ਉਹ ਅਰਲੀ ਇਨੀਸ਼ੀਏਸ਼ਨ ਔਰ ਐਕਸਕਲੂਸਿਵ ਬ੍ਰੈਸਟ ਫੀਡਿੰਗ ਪਰ ਆਏ। ਇੱਕ ਹਫ਼ਤੇ ਦੌਰਾਨ ਹਜ਼ਾਰਾਂ ਖਵਾਤੀਨ ਅਤੇ ਗਜ਼ਾਈ ਕਿੱਲਤ ਦਾ ਸ਼ਿਕਾਰ ਬਾਲਾ ਕੋ ਵੀ ਦਵਾਈ ਦਿੱਤੀਆਂ ਜਾਂਦੀਆਂ ਪੈਣ। ਇਲਾਜ ਦੀ ਗਰਜ਼ ਤੋਂ ਆਇਆ ਖਵਾਤੀਨ ਦੀ ਤਰਫੋਂ ਫਰਾਹਮ ਕੀਤੀ ਵਣ ਵਾਲੀ ਸਹੂਲਤਾਂ ਦੀ ਤਾਰੀਫ ਕੀਤੀ। ਇਹ ਬਹੁਤ ਅੱਛਾ ਹਕੂਮਤ ਕੀ ਤਰਫ ਸੇ ਬਹੁਤ ਅੱਛਾ ਇੰਤਜ਼ਾਮ ਔਰ ਇਹ ਬਹੁਤ ਅੱਛਾ ਹਫ਼ਤਾ ਮਨਾਇਆ ਜਾ ਰਹਾ ਹੈ। ਇਹ ਮੁਹਿੰਮ ਚਲਤੀ ਰਹੇ ਔਰ ਲੋਗੋਂ ਕੋ ਆਵਾਮ ਕੋ ਫਾਇਦਾ ਹੋਤਾ ਰਹੇ। ਮਾਹ ਦਾ ਅਖੀਰ ਬਾਲਾਂ ਕਿਤੇ ਗਜ਼ਾਇਆ ਤੋਂ ਭਰਪੂਰ ਹੈ। ਮਹਿਕਮਾ ਸਿਹਤ ਦੀ ਤਰਫੋਂ ਚਲਾਈ ਗਈ ਮੁਹਿੰਮ ਦਾ ਮਕਸਦ ਇਹੋ ਸ਼ਊਰ ਉਜਾਗਰ ਕਰਨਾ ਹੈ।